शर्म कर लो, बंदा मरिया पिया, तुसी हजे भी रोटियां सेकी जाने हो, हजे भी रोटियां सेकी जाने हो, असी उन्हों संगरूर तो जिमनी चोन लड़ाउणी सी, वह शर्म कर लो, पहला तुसी उहदी पहला तुसी उन्हों उधर बर्बादी वाल धक्कता, हुण फिर तुसी उधर नूं उन्हें दोबारा फिर उहदे रोटियां सेकी जाने हो, असी कि संगरूर तो जिमनी चोन लड़ाउणी सी, वह शर्म करो, दुनिया ते राज करदा थोड़ी कांग्रेस, थोड़ी इत्थे पंजाब ते करसीमत है। जो कांग्रेस ज्वाइन करी मैं उहदी कहा, मैं कहा भाई तू इन्हें ज्वाइन ना कर, किसी भी राजनीतिक पार्टी नूं ज्वाइन ना कर, तू अज खुद दा मुख, तू खुद सीएम है, तेरी खुद सीएम तो कबड्डी पहचान, तू खुद मंत्री है, तैनू कला पंजाब नहीं तैनू दुनिया सारा वर्ल्ड प्यार करता। मैं सिद्धू नूं इह गल आपदे मूहों इह गल मैं कही सी, लोकां नूं उस टाइम उन्हां नूं पार्टी ज्वाइन कराउण वेले फायदा दिख रहा सीगा, उह लोक हुण भी इस टाइम फायदा लै रहे नेगे, कोई मोमबत्तियां जगाई जांदा, कोई कुछ करी जांदा, कोई कुछ करी जांदा। मैं बोलना नहीं चाहुंदा पर मैं देख रहा सीगा भी बोलना भी एक गल ते बोलना भी जरूरी है। हुण आम आदमी पार्टी वालों मैं पुछना चाहुंदा, हुण तुहानूं उहदा घर दे गया, पहला नहीं सी उहदा घर दिखिया, पहला नहीं सी तुहानूं उह याद, उह गल दो तीन महीने तो उहदे कोले गया सीगा, ना मेरी कोई उह गल करदा सी मेरे नाल, जदों मेरे नाल पूरे गुस्से हो गया सीगा भी तूं मेरा पिंडां दे विच चोण प्रचार क्यों नहीं कर रहा, तू होर किहदा चोण प्रचार करन लई जा रहा, तू कांग्रेस का चोण प्रचार क्यों नहीं। मैं उहनूं बाई नूं कहती सी, मैं कहा बाई तू मेरे नाल जिन्ना मर्जी गुस्से हो जा पर मैं कांग्रेस का चोण प्रचार नहीं करूंगा, आ जिहड़ी दिल्ली दीआं पार्टियां दा मैं चोण प्रचार नहीं करूंगा। हाँ जी बाई सत श्री अकाल सारे भैन भरावां नूं, नौजवानों, खास करके मेरी अज की यह गल मेरे नौजवान भैन भरावों बड़ी सुनने की लोड़ है। जो चीज़ा मैं देखिया ने, जो चीज़ा जिन्ना क मैं सूझ है, मैं उस हिसाब के नाल थोड़े ना मैं गल करनी है कि जिन्हें भी तुसी जाने देखोगे, मैं देखिया कि राजनीति किस तरह, जिहड़ी राजनीति किस तरह पंजाब की किस तरह की राजनीति है, एक बंदे दे तुर जाण तों बाद हर एक कहिंदा मैं राजनीति नहीं करदा, सारे राजनीति करदे नेगे, पंजाब दे विच राजनीति हुंदी है, एक बंदा तुर गया उहदे जाण तों बाद बहुत राजनीति हुंदी है, राजनीति इस तरह की हुंदी है कि घटिया राजनीति कि उह जदों बंदा तुर जांदा उहदी आत्मा नूं शांति लई साडे, मैं कथा भी सुनिया ने गुरु घर सुनिया ने भी उहदी आत्मिक शांति लई अरदास करिए, भी पुन्नदान करिए, है ना, आत्मा दी उहदी आत्मा नूं भी परमात्मा उहदी आत्मा नूं शांति देवे, पर इत्थे उहदी आत्मा नूं बंदे दी आत्मा नूं तड़फाउण दे लई किस तरह जिहड़ी राजनीति कीती जांदी है। मैं सिद्धू बाई नाल मेरे नाल इस गल तों नाराज़ हो गया सीगा कि तू कांग्रेस का चोण प्रचार नहीं करना आ रहा, मेरी बड़ा मित्र सीगा, मैं उहदे खिलाफ़ कुछ नहीं बोलिया, मैनूं बड़े कमेंट आए लोगों ने तू सिद्धू बारे कुछ बोल, सिद्धू बारे बोल, मैं वोटां दे विच कुछ नहीं बोलिया, बड़ा नाराज़ होया, घर भी आया, फोन बड़े आए, तू आपदे आप नूं लीडर कहाउण लग गया वड्डा, मैं कहा कोई गल नहीं, मेरा भरा है छोटा मैथों, इहनूं आप ही इह गल दा चानणा हो जाणा, इहनूं आप ही इस गल दा पता लग जाणा, मैनूं चंगी तरह पता सीगा। ते जदों कांग्रेस ज्वाइन करी मैं उहदी कहा, मैं कहा भाई तू इहनूं ज्वाइन ना कर, किसी भी राजनीतिक पार्टी नूं ज्वाइन ना कर, तू अज खुद दा मुख, तू खुद सीएम है, तेरी खुद सीएम तो कबड्डी पहचान, तू खुद मंत्री है, तैनूं कला पंजाब नहीं तैनूं दुनिया सारा वर्ल्ड प्यार करता। मैं सिद्धू नूं इह गल आपदे मूहों इह गल मैं कही सी, तू कांग्रेस ज्वाइन ना कर, किसी पार्टी नूं ज्वाइन ना कर, मैं सिद्धू नूं इह गल कही सी, पर मैनूं सारियां गल्लां पता सीगियां भी क्यों सिद्धू जाना चाहुंदा, क्योंकि कौन लैके जाना चाहुंदा उहनूं राजनीति दे विच, मैनूं इह बड़ा चंगा पता सीगा, क्योंकि उह लोकां नूं सीगा अपना फायदा सीगा, अपना फायदा सोच रहे सी, अपना फायदा दिस रहे सी, जिहड़े लोकां नूं उस टाइम उहनां नूं पार्टी ज्वाइन कराउण वेले फायदा दिख रहा सीगा, उह लोक हुण भी इस टाइम फायदा लै रहे नेगे, कोई मोमबत्तियां जगाई जांदा, कोई कुछ करी जांदा, कोई कुछ करी जांदा। मैं बोलना नहीं चाहुंदा पर मैं देख रहा सीगा भी बोलना भी इह गल ते बोलना भी जरूरी है। मैं इह जदों कि जदों एक्सीडेंट हो गया बाई का, मैं उस टाइम ही हस्पताल दे विच जा वड़िया सीगा, क्योंकि मैं ना तो मैं चार पाँच दो तीन महीने तो उहदे कोले गया सीगा, ना मेरी कोई उह गल करदा सी मेरे नाल, जदों मेरे नाल पूरे गुस्से हो गया सीगा भी तू मेरा पिंडां दे विच चोण प्रचार क्यों नहीं कर रहा, तू होर किहदा चोण प्रचार करन लई जा रहा, तू कांग्रेस का चोण प्रचार क्यों नहीं। मैं उहनूं बाई नूं कहती सी, मैं कहा बाई तू मेरे नाल जिन्ना मर्जी गुस्से हो जा पर मैं कांग्रेस का चोण प्रचार नहीं करूँगा, आ जिहड़ी दिल्ली दीआं पार्टियां दा मैं चोण प्रचार नहीं करूँगा। इस करके अज जिहड़ियां जिहड़े बंदे मैं एक थोड़ी जिही वीडियो दिखाउणा चाहुणा, क्योंकि उहदे गैंगस्टरां नाल लिंक साबित हो गए, एक दो मर्डर केस है उहदे च जिहदे कोल सारी रिकॉर्डिंग करवाउंदा है सारा कुछ, कहिंदा जी लिंक उहनां नूं लिंक हो गए, फिर उह डरा के उहनां ने कीता, पर जे लिंक साबित हो जाणगे ऐ नहीं उह सोचदा कि मैनूं कांग्रेस बचा लूगी, ना कांग्रेस बचा सके। अज मूसे वालां नूं ਇਹਨਾਂ ਨੇ ਲੈ ਕੇ ਆਏ ਨੇ, ਗੁਜ਼ਾਰਾ ਹੋ ਰਿਹਾ ਉੱਥੇ ਮਾਨਸਾ ਦੇ ਵਿੱਚ, ਕਿਹੋ ਜਿਹਾ ਗੈਂਗਸਟਰ ਨੂੰ ਕੈਸੇ ਲੈ ਕੇ ਆਏ ਹੋ ਤੁਸੀਂ ਬੱਚੇ, ਪੰਜਾਬ ਹੈਜ਼ ਗਰੋਨ, ਇਹੀ ਭਾਜਪਾ ਦਾ ਬਿਆਨ ਹੈ, ਇਹੀ ਸਰਸੇ ਵਰਗਿਆਂ ਦਾ ਬਿਆਨ ਹੈ, ਸਾਰਿਆਂ ਦਾ ਇਹੀ ਬਿਆਨ ਸੀਗੇ।
ਸਾਰਿਆਂ ਦੇ ਇਹ ਬਿਆਨ ਸੀ ਇਹਨਾਂ ਨੇ ਰਾਜਨੀਤੀ ਕੀਤੀ। ਜੇ ਫਰਜ਼ ਕਰ ਰਹੇ ਕੋਈ ਆਮ ਆਦਮੀ ਪਾਰਟੀ ਜੁਆਇਨ ਕਰਦਾ ਜਾਂ ਕੋਈ ਅਕਾਲੀ ਦਲ ਜੁਆਇਨ ਕਰਦਾ ਜਾਂ ਕੋਈ ਦੂਜੀ ਤੀਜੀ ਪਾਰਟੀ ਜੁਆਇਨ ਕਰਦਾ, ਫਿਰ ਕਾਂਗਰਸ ਵਾਲਿਆਂ ਨੇ ਇਹੀ ਟਿੱਪਣੀਆਂ ਕਰਨੀਆਂ ਸੀਗੀਆਂ। ਇਹ ਆ ਪੰਜਾਬ ਦੀ ਰਾਜਨੀਤੀ, ਇਹ ਆ ਪੰਜਾਬ ਦੀ ਰਾਜਨੀਤੀ। ਫਿਰ ਉਹੀ ਜਿਹੜੀਆਂ ਪਾਰਟੀਆਂ ਉਹ ਤੇ ਟਿੱਪਣੀ ਕਰਦੇ ਸਿੱਧੂ ਨੇ, ਫਿਰ ਉਹਨੇ ਫਿਰ ਕਾਂਗਰਸ ਨੇ ਜਿਹੜੇ ਰਾਜੇ ਬੜਿੰਗ ਵਰਗੇ ਨੇ ਕਹਿਣਾ ਸੀਗਾ ਵੀ ਇਹ ਇੱਕ ਗੈਂਗਸਟਰ ਆ ਜੀ, ਫਿਰ ਉਹਨਾਂ ਨੇ ਇਹੀ ਗੱਲ ਕਹਿਣੀ ਸੀਗੀ। ਪਰ ਗੱਲ ਇਹ ਹੈ ਕਿ ਜੇ ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਦਾਂ ਨਾ ਪਿਛਲੀਆਂ, ਕਿਵੇਂ ਜਿਹੜਾ ਗਨ ਚਲਵਾਈ ਚਲਵਾ ਕੇ ਕਿਵੇਂ ਵੀਡੀਓ ਬਣਾਈ, ਵੀਡੀਓ ਬਣਾ ਕੇ ਕਿਵੇਂ ਜਿਹੜਾ ਉਹਦੇ ਉੱਪਰ ਪਰਚਾ ਦਰਜ ਕਰਵਾਇਆ, ਇਹੀ ਕੈਪਟਨ ਅਮਰਿੰਦਰ ਸਿੰਘ ਵਰਗਿਆਂ ਨੇ, ਇਹੀ ਕੈਪਟਨ ਵਰਗਿਆਂ ਨੇ ਜਿਹੜਾ ਕੈਪਟਨ ਇੱਕ ਟਾਈਮ ਗੈਂਗਸਟਰ ਕਹਿੰਦਾ ਸੀਗਾ ਤੇ ਜਦੋਂ ਇਹਦੇ ਕੋਲ ਕਾਂਗਰਸ ਪਾਰਟੀ ਵਿੱਚ ਸੀਗਾ ਉਦੋਂ ਕਿਵੇਂ ਜਿਹੜਾ ਸਾਰਾ ਕੁਝ ਕੈਪਟਨ ਨੇ ਕਰਵਾਇਆ ਸੀ, ਤੇ ਬਾਅਦ 'ਚ ਜਦੋਂ ਉਹ ਬੰਦਾ ਇਸ ਦੁਨੀਆਂ ਤੋਂ ਚੱਲ ਗਿਆ ਤੇ ਬਾਅਦ 'ਚ ਫਿਰ ਉਹੀ ਇਹਨੇ ਹੰਝੂ ਜਿਹੜੇ ਸਿੱਟੇ। ਇਹ ਪੰਜਾਬ ਦੀ ਰਾਜਨੀਤੀ ਹੈ। ਅਸੀਂ ਜਦੋਂ ਮੈਂ ਤੁਹਾਨੂੰ ਗੱਲ ਥੋੜ੍ਹੀ ਜਿਹੀ ਘਟਨਾ ਦੱਸਣਾ ਚਾਹੁੰਦਾ, ਜਦੋਂ ਬਾਈ ਨਾਲ ਘਟਨਾਕ੍ਰਮ ਹੋਇਆ ਮੈਂ ਉਹਦੀ ਚਲੋ ਚਲੇ ਗਿਆ, ਇਸ ਕਿਉਂਕਿ ਮੇਰੇ ਨਾਲ ਬੜੀਆਂ ਸਾਂਝਾਂ ਜੁੜੀਆਂ ਨੇਗੀਆਂ। ਬੜਾ ਬਾਈ ਨੇ ਮੈਨੂੰ ਦੇਣਾ, ਮੈਨੂੰ ਫਿਲਮ ਦੇ ਵਿੱਚ ਲੈ ਕੇ ਆਇਆ, ਗੀਤਾਂ ਦੇ ਵਿੱਚ ਲੈ ਕੇ ਆਇਆ, ਇੱਥੋਂ ਤੱਕ ਕਰਕੇ ਮੈਂ ਮਤਲਬ ਬਾਈ ਬਿਨ ਕਹੇ ਮੇਰੇ ਘਰ ਜਿੰਨੇ ਵਾਰੀ ਵੀ ਆਇਆ ਮੈਂ ਉਹਦਾ ਬਾਈ ਨਾਲ ਬੜਾ ਪਿਆਰ ਰਿਹਾ, ਕਿਉਂਕਿ ਉਹਨੂੰ ਜੇ ਕੋਈ ਕਰੋੜਾਂ ਰੁਪਇਆ ਦੇਣ ਦਾ ਉਹ ਕਿਸੇ ਦੇ ਤਾਂ ਘਰੇ ਨਹੀਂ ਸੀ ਜਾਂਦਾ, ਉਹ ਤੁਹਾਨੂੰ ਸਭ ਨੂੰ ਇਹ ਚੀਜ਼ਾਂ ਦਾ ਪਤਾ ਹਨਾ। ਪਰ ਉਦੋਂ ਚਲਾ ਗਿਆ ਮੈਂ ਜਿਹੜੀ ਦੋ ਤਿੰਨ ਦਿਨਾਂ ਦੇ ਵਿੱਚ ਰਾਜਨੀਤੀ ਹੁੰਦੀ ਦੇਖੀ ਆ, ਜਦੋਂ ਕਿ ਗੱਲ ਨੌਜਵਾਨ ਬਾਹਰ ਕੂਕਾਂ ਮਾਰਨ ਲੱਗ ਗਏ, ਮੈਸੇਜ ਕਰਨ ਲੱਗ ਗਏ, ਮੈਂ ਸਾਰੇ ਦੇਖਿਆ ਹਨਾ ਵੀ ਬਾਈ ਤੁਸੀਂ ਕੁਛ ਕਰੋ, ਸਾਨੂੰ ਨੌਜਵਾਨ ਕਹਿੰਦੇ ਤੁਸੀਂ ਕੁਛ ਕਰੋ ਵੀ ਇੱਥੇ ਸਾਰੇ ਰਾਜਨੀਤੀ ਕਰੀ ਜਾਂਦੇ ਨੇਗੇ। ਜਦੋਂ ਇਹ ਗੱਲ ਜਦੋਂ ਪਤਾ ਲੱਗਿਆ ਵੀ ਜਿੱਦਣ ਸੰਸਕਾਰ ਦਾ ਦਿਨ ਸੀਗਾ ਵੀ ਮਾਨ ਸਾਹਿਬ ਆ ਰਹੇ ਨੇਗੇ, ਜਿੱਦਣ ਪੋਸਟਮਾਰਟਮ ਹੋਇਆ ਇੱਕ ਦਿਨ ਪਹਿਲਾਂ ਸੰਸਕਾਰ ਤੋਂ ਪਹਿਲਾਂ, ਮਾਨ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਜੀ ਆਪਾਂ ਮਾਨਸਾ ਕੈਂਚੇ ਧਰਨਾ ਲਾਉਣੇ ਆ। ਇੱਕ ਉੱਥੇ ਲੀਡਰ ਦੀ ਮੈਂ ਗੱਲ ਸੁਣੀ, ਮੈਂ ਗੱਲ ਨੌ ਜੇ ਹੋਇਆ ਤਾਂ ਮੈਂ ਜੋ ਕੋਈ ਬਾਹਲਾ ਤੜਗੂਆ ਵਧਾਉਣ ਵਾਲੇ ਦਿਨਾਂ ਦੇ ਵਿੱਚ ਨੌ ਵੀ ਲੈ ਦੂੰਗਾ, ਮੈਨੂੰ ਕਿਸੇ ਤੋਂ ਮੈਂ ਡਰਦਾ ਘਬਰਾਉਂਦਾ ਨਹੀਂ। ਕਹਿੰਦਾ ਵੀ ਜੇ ਮਾਨ ਸਾਹਿਬ ਨੇ ਧਰਨਾ ਲਾਤਾ ਜਾਂ ਇਹਨਾਂ ਨੌਜਵਾਨਾਂ ਨੇ ਧਰਨਾ ਲਾਤਾ ਤਾਂ ਇਹ ਤਾਂ ਫਿਰ ਆਪਣਾ ਕੀ ਬਣੂਗਾ, ਆਪਣੀ ਪਾਰਟੀ ਦਾ ਕੀ ਬਣੂਗਾ ਜਿਹਨੇ ਰੋਟੀਆਂ ਸੇਕੀ ਜਾਂਦੇ ਨੇਗੇ, ਜਿਹਨਾਂ ਨੇ ਉੱਥੇ ਰੋਟੀਆਂ ਸੇਕੀਆਂ ਨੇਗੀਆਂ। ਮੈਂ ਹੱਥ ਮੰਨ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਸਿੱਧੂ ਇਕੱਲਾ ਕਾਂਗਰਸ ਦਾ ਨਹੀਂ ਸੀ ਹੈਗਾ, ਸਿੱਧੂ ਪੂਰੀ ਦੁਨੀਆਂ ਦਾ ਸੀਗਾ, ਸਿੱਧੂ ਆਪਣੀ ਕੌਮ ਨੂੰ ਪਿਆਰ ਬਹੁਤ ਕਰਦਾ ਸੀਗਾ। ਅਸਲ ਦੇ ਵਿੱਚ ਗੱਲ ਕੀ ਹੋਈ ਹੈ, ਜਦੋਂ ਕੋਈ ਵੀ ਨੌਜਵਾਨ ਆਪਣੀ ਕੌਮ ਦੀ ਆਪਣੇ ਲੋਕਾਂ ਦੀ ਗੱਲ ਕਰਨ ਲੱਗ ਜੇ, ਜਿਸ ਤਰ੍ਹਾਂ ਸਿੱਧੂ ਟੂ ਪਾਕ ਦੀ ਗੱਲ ਕਰਦਾ ਸੀ, ਸਿੱਧੂ ਵੀ ਆਪਣੀ ਇੱਕ ਕਮਿਊਨਿਟੀ ਦੀ ਆਪਣੀ ਕੌਮ ਦੀ ਗੱਲ ਕਰਨ ਲੱਗ ਗਿਆ ਸੀਗਾ। ਇਸ ਕਰਕੇ ਉਹ ਜਿਹੜੀਆਂ ਲੀਡਰਾਂ ਨੂੰ ਜਾਂ ਸਰਕਾਰਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਬਚ ਲਓ, ਹੁਣ ਆਪਣੇ ਉਹ ਆਪਣੀ ਕੌਮ ਦੀ ਔਰ ਲੋਕਾਂ ਦੀ ਗੱਲ ਕਰਨ ਲੱਗ ਗਿਆ ਸੀਗਾ। ਜਿਹੜੇ ਕਾਂਗਰਸੀ ਇਹ ਗੱਲ ਕਹਿੰਦੇ ਨੇ ਨਾ ਵੀ ਅਸੀਂ ਸਿੱਧੂ ਨੂੰ ਸੰਗਰੂਰ ਤੋਂ ਚੋਣ ਲੜਾਉਣੀ ਸੀਗੀ, ਸਿੱਧੂ ਨੇ 100% ਮੈਂ ਗੱਲ ਬੋਲਣੀ ਨਹੀਂ ਬਣਦੀ, ਪਰ ਇਹਨਾਂ ਦੇ ਜਿਹੜੇ ਕਾਂਗਰਸੀ ਇਹ ਭੌਂਕੀ ਜਾਂਦੇ ਨੇਗੇ, ਜਿਹੜੇ ਕੁਲਵੀਰ ਜੀਰੇ ਵਰਗੇ ਭੌਂਕੀ ਜਾਂਦੇ ਨੇਗੇ ਕਿ ਸਿੱਧੂ ਨੂੰ ਅਸੀਂ ਉੱਥੇ ਚੋਣ ਲੜਾਉਣੀ ਸੀਗੀ। ਸਭ ਤੋਂ ਪਹਿਲਾ ਬਿਆਨ ਜਦੋਂ ਕੁਲਵੀਰ ਜੀਰੇ ਦੇ ਮੂਹਰੇ ਇਹ ਗੱਲ ਕਰਦੇ ਨੇ ਕਿ ਵੀ ਸਿੱਧੂ ਦਾ ਕਿਵੇਂ ਤੁਸੀਂ ਦੇਖਦੇ ਹੋ ਵੀ ਜਿਹੜੀ ਸਿੱਧੂ ਦਾ ਜਿਹੜੀ ਮੌਤ ਹੋਈ ਹੈ ਉਹਨੂੰ ਕੀ ਬੋਲਦਾ, ਕਹਿੰਦਾ ਅਸੀਂ ਤਾਂ ਕਾਂਗਰਸ ਦੀ ਇਸ ਤਰ੍ਹਾਂ ਉਹਨੂੰ ਸੰਗਰੂਰ ਤੋਂ ਜਿਵਣੀ ਚੋਣ ਲੜਾਉਣੀ ਸੀ। ਉਹ ਸ਼ਰਮ ਕਰ ਲਓ, ਬੰਦਾ ਮਰਿਆ ਪਿਆ, ਤੁਸੀਂ ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਹਜੇ ਵੀ ਰੋਟੀਆਂ ਸੇਕੀ ਜਾਂਦੇ ਹੋ, ਕਿ ਅਸੀਂ ਉਹਨੂੰ ਸੰਗਰੂਰ ਤੋਂ ਜਿਵਣੀ ਚੋਣ ਲੜਾਉਣੀ ਸੀਗੀ। ਉਹ ਸ਼ਰਮ ਕਰ ਲਓ, ਪਹਿਲਾਂ ਤੁਸੀਂ ਉਹਨੂੰ ਉੱਧਰ ਬਰਬਾਦੀ ਵੱਲ ਧੱਕਤਾ, ਹੁਣ ਫਿਰ ਤੁਸੀਂ ਉੱਧਰ ਨੂੰ ਉਹਨੂੰ ਦੁਬਾਰਾ ਫਿਰ ਉਹਦੇ ਰੋਟੀਆਂ ਸੇਕੀਆਂ ਨੇ ਅਸੀਂ ਕਿ ਸੰਗਰੂਰ ਤੋਂ ਜਿਮਣੀ ਚੋਣ ਲੜਨੇ ਦੀ। ਉਹ ਸ਼ਰਮ ਕਰੋ, ਦੁਨੀਆਂ 'ਤੇ ਰਾਜ ਕਰਦਾ ਤੁਹਾਡੀ ਕਾਂਗਰਸ, ਤੁਹਾਡੀ ਇੱਥੇ ਪੰਜਾਬ ਤੱਕ ਸੀਮਤ ਹੈ, ਉਹ ਪੂਰੀ ਦੁਨੀਆ ਕਾਲੇ ਗੋਰਿਆਂ 'ਤੇ ਰਾਜ ਕਰਦਾ, ਉਹਨਾਂ 'ਤੇ ਰਾਜ ਕਰਦਾ ਰਿਹਾ ਹੋ, ਤੁਸੀਂ ਉੱਥੇ ਹੀ ਫੇਰ ਲੈ ਕੇ ਉਹਨੂੰ ਖੜਾਈ ਜਾਂਦੇ ਹੋ, ਅੱਗੇ ਸੰਗਰੂਰ ਤੋਂ ਜਿਮਣੀ ਚੋਣ ਲੜਾਉਣੀ ਸੀ। ਹੱਥ ਬੰਨ ਕੇ ਤੁਹਾਡੇ ਅੱਗੇ ਬੇਨਤੀ ਹੈ, ਥੋੜ੍ਹੀ ਮੋਟੀ ਸ਼ਰਮ ਮੰਨ ਲਓ, ਕਿਉਂ ਐਵੇਂ ਕਰੀ ਜਾਂਦੇ ਹੋ? ਅੱਜ ਤਾਂ ਹਰ ਇੱਕ ਗੱਲ 'ਤੇ ਰਾਜਨੀਤੀ ਹੋ ਰਹੀ ਆ, ਸਾਰੀ ਗੱਲ 'ਤੇ ਰਾਜਨੀਤੀ ਹੋ ਰਹੀ ਆ। ਹੁਣ ਮੈਨੂੰ ਇਹ ਗੱਲ ਦੱਸੋ, ਜੇ ਤੁਸੀਂ ਇਹ ਗੱਲ ਰਾਜੇ ਬਿੰਗ ਨੇ ਇਹ ਗੱਲ ਕਹੀ ਆ, ਕਹਿੰਦਾ ਵੀ ਜੇ ਮੈਂ ਰਾਜਨੀਤੀ ਕਰਨੀ ਹੁੰਦੀ, ਕਹਿੰਦਾ ਵੀ ਮੈਂ ਮੰਨ ਕੇ ਚੱਲ ਵੀ ਜਿਹੜੀ ਡੱਡ ਬੋਡੀ ਧਰ ਕੇ ਕਹਿੰਦਾ ਵੀ ਮੈਂ ਕਿਸੇ ਧਰਨਾ ਲਾਉਂਦਾ, ਕਿਸੇ ਚੌਂਕ 'ਤੇ ਧਰਨਾ ਲਾਉਂਦਾ, ਜੇ ਤੂੰ ਕਹਿੰਦਾ ਵੀ ਮੈਂ ਧਰਨਾ ਲਾਉਣਾ ਚਾਹੁੰਦੀ, ਹੁਣ ਲਾ ਧਰਨਾ, ਇਨਸਾਫ ਲਈ ਬੈਠੋ ਤਾਂ ਸਹੀ, ਚਿੱਟੇ ਕੱਪੜੇ ਪਾ ਕੇ ਕੰਮ ਹੀ ਕਰਨ ਜਾਣ ਦੇ, ਬੈਠੋ ਕਿਸੇ ਚੌਂਕ 'ਚ ਲਾਓ ਹੁਣ ਧਰਨਾ। ਹੁਣ ਆਮ ਆਦਮੀ ਪਾਰਟੀ ਵਾਲੇ ਮੈਂ ਪੁੱਛਣਾ ਚਾਹੁੰਦਾ, ਹੁਣ ਤੁਹਾਨੂੰ ਉਹਦਾ ਘਰ ਦੇ ਗਿਆ? ਪਹਿਲਾਂ ਨਹੀਂ ਸੀ ਉਹਦਾ ਘਰ ਦੇਖਿਆ? ਪਹਿਲਾਂ ਨਹੀਂ ਸੀ ਤੁਹਾਨੂੰ ਉਹ ਯਾਦ ਉਹ ਗੱਲ? ਮੈਂ ਇੱਥੇ ਜਾ ਕੇ ਕੱਲ SSP ਨੂੰ ਕਹਿ ਕੇ ਆਇਆ ਵੀ ਆਹ ਮੇਰਾ ਮਾੜਾ ਜਿਹਾ ਆਹ ਮੇਰੇ ਪਹਿਲਾਂ ਤਾਂ ਮੇਰੇ ਪਰਚੇ ਕੈਂਸਲ ਹੋ ਗਏ, ਮੇਰਾ ਲਾਇਸੈਂਸ ਹੀ ਬਣਵਾ ਦੇ, ਮੇਰੇ ਕੋਲ ਲਾਇਸੈਂਸ ਨਹੀਂ ਸੀਗਾ। ਉੱਥੇ ਕੀ ਆ, 6 ਮਹੀਨੇ ਹੋ ਗਏ ਤੁਰਿਆ ਫਿਰਦਿਆਂ ਨੂੰ ਵੀ ਮੇਰੇ ਤੋਂ ਹੁਣ ਕੋਈ ਪਰਚਾ ਨਹੀਂ, ਆਹ ਹੁਣ ਜਾਂ ਤਾਂ ਲੀਡਰ ਤੋਂ ਫੋਨ ਕਰਾਓ ਜਾਂ ਹੋਰ ਕਰਾ ਦਿਓ, ਉੱਥੇ ਤੱਕ ਜਾ ਕੇ ਜਿਹੜੀਆਂ ਸਰਕਾਰਾਂ ਦੀ ਗੱਲ ਸੁਣਦੇ, ਜਦੋਂ ਮਰ ਜਾਂਦਾ ਬੰਦਾ ਬਾਅਦ 'ਚ ਫਿਰ ਉਹਨੇ ਸਿਰਾਂ 'ਤੇ ਤੱਕ ਉਹ ਲਾਈ ਰੱਖਦੇ ਨੇਗੇ, ਸਕਿਉਰਟੀਆਂ ਲਾਈ ਰੱਖਦੇ ਨੇਗੇ। ਆਹ ਚੀਜ਼ਾਂ ਨੇ ਤੁਹਾਡੀਆਂ ਸਰਕਾਰਾਂ ਦੀਆਂ, ਤੁਹਾਡੇ 'ਚ ਅੱਜ ਪ੍ਰਸ਼ਾਸਨ ਨੇ ਕੀ ਕੀਤਾ? ਉਹ ਜਿਹੜਾ ਜਿੱਥੇ ਸਹਿਜ ਪਾਠ ਪ੍ਰਕਾਸ਼ ਹੋਇਆ, ਜਿਹੜੇ ਪਾਠੀ ਨੂੰ ਤੁਸੀਂ ਉਹਨੂੰ ਅੰਦਰ ਨਹੀਂ ਜਾਣ ਦਿੰਦੇ, ਤੁਹਾਡੇ ਮੁੱਖ ਮੰਤਰੀ ਤੋਂ ਕੀ ਕਰਾਉਣਾ ਉੱਥੇ ਜਾ ਕੇ? ਤੁਹਾਡੇ ਮੁੱਖ ਮੰਤਰੀ ਨੇ ਕੀ ਕਰਨਾ ਉੱਥੇ ਜਾ ਕੇ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਿੱਥੇ ਗੁਰੂ ਗ੍ਰੰਥ ਸਾਹਿਬ ਪਾਠ ਹੋਇਆ, ਜਿਹੜੇ ਘਰ ਦੇ ਜਿਹੜੇ
मैंने इस चीज़ का जवाब दो। जे जे थोड़ा मुख्यमंत्री मर जूगा कितनी वड्डी गल आ, जे पंजाब दा एड्डा बड़ा स्टार मर गया, जे मुख्यमंत्री दा अटैक हो जूगा कितनी वड्डी गल, हो जाण दे फिर कितनी वड्डी गल, मर गया तो मर गया सही। जे पंजाब दा एड्डा वड्डा हीरा मर गया तो तुसीं मुख्यमंत्री लई सारा कुछ घेरी फिरदे हो। है थोड़ी मोटी ये जिहड़ी राजनीति है, थोड़ी जी देख के कर लिया करो, जि सारियां जिन्नियां भी पार्टियां करदे हो, बंदे दे मरे ते राजनीति ना करया करो।